ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੇ ਯਤਨਾਂ ਸਦਕਾ ਪੰਜਾਬ ਸਰਕਾਰ ਵੱਲੋਂ ਗੁਰਦਾਸਪੁਰ ਵਾਸੀਆਂ ਨੂੰ ਵੱਡਾ ਤੋਹਫ਼ਾ ਮਿਲਿਆ ਹੈ। ਪੰਜਾਬ ਸਰਕਾਰ ਦੇ ਨਿਰਦੇਸ਼ਾਂ ਤੇ ਖਪਤਕਾਰਾਂ ਨੂੰ ਨਿਰਵਿਘਨ ਸਪਲਾਈ ਦੇਣ ਲਈ ਪਿੰਡ ਚੱਕ ਅਰਾਈਆਂ ਵਿਖੇ 66 ਕੇਵੀ ਸਬਸਟੇਸ਼ਨ ਉਸਾਰਨ ਦੀ ਤਜਵੀਜ਼ PSPCL ਵੱਲੋਂ ਮਨਜ਼ੂਰ ਕਰ ਲਈ ਗਈ ਹੈ। ਇਸ ਬਿਜਲੀ ਘਰ ਦੀ ਉਸਾਰੀ ਤੇ ਰਾਜ ਸਰਕਾਰ ਵੱਲੋਂ ਕਰੀਬ 5 ਕਰੋੜ ਖਰਚ ਆਉਣਗੇ। ਚੇਅਰਮੈਨ ਰਮਨ ਬਹਿਲ ਦਾ ਕਹਿਣਾ ਹੈ ਕਿ 66 ਕੇਵੀ ਸਬਸਟੇਸ਼ਨ ਪਿੰਡ ਚੱਕ ਅਰਾਈਆਂ ਦੀ ਉਸਾਰੀ ਤੋਂ ਬਾਅਦ 21 ਪਿੰਡਾਂ ਨੂੰ ਨਿਰਵਿਘਨ ਬਿਜਲੀ ਮਿਲੇਗੀ। ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ। ਅੱਜ ਸਭ ਤੋਂ ਪਹਿਲਾਂ ਮੇਰਾ ਮਨ ਸੀ ਵੀ ਇੱਕ ਬਹੁਤ ਵੱਡਾ ਇੱਕ ਜਿਹੜੀ ਮੁਸ਼ਕਲ ਸਾਡੇ ਇਲਾਕੇ ਨੂੰ 21 ਪਿੰਡ ਜਿਹੜੇ ਗੁਰਦਾਸਪੁਰ ਹਲਕੇ ਦੇ ਨਾਲ ਸੰਬੰਧਿਤ ਨੇ, ਜਿਹਨਾਂ 'ਚੋਂ 3 ਦੀਰਾਨਗਰ ਤੋਂ ਨੇ, 17 ਗੁਰਦਾਸਪੁਰ ਅਸੈਂਬਲੀ ਹਲਕੇ ਦੇ ਸੀਗੇ, ਉੱਥੇ ਲੋਕਾਂ ਦੀ ਬਹੁਤ ਵੱਡੀ ਮੁਸ਼ਕਲ ਬਿਜਲੀ ਦੀ ਨਿਰਵਿਘਨ ਜਿਹੜੀ ਸਪਲਾਈ ਸੀ ਉਹਦੇ ਵਿੱਚ ਆਉਂਦੀ ਸੀਗੀ। ਔਰ ਮੈਂ ਜਿਸ ਵਕਤ ਚੋਣਾਂ 'ਚ ਗਿਆ ਤਾਂ ਸਰਦਾਰ ਦਵਿੰਦਰ ਸਿੰਘ ਜੀ ਬੈਠੇ ਨੇ ਲੱਖੋਵਾਲ ਤੋਂ, ਇਹ ਕਹਿੰਦੇ ਸੀਗੇ ਵੀ ਜਿਸ ਵਕਤ ਮੌਸਮ ਪਾਕਿਸਤਾਨ ਖਰਾਬ ਹੋਵੇ ਤਾਂ ਤਾਰਾਂ ਇੱਥੇ ਹਿੱਲ ਜਾਂਦੀਆਂ ਨੇ ਅਤੇ ਬੰਬੀਆਂ ਬੰਦ ਹੋ ਜਾਂਦੀਆਂ ਨੇ ਅਤੇ ਘਰਾਂ ਦੀ ਬਿਜਲੀ ਚੱਲ ਜਾਂਦੀ ਆ। ਉਸ ਤੋਂ ਬਾਅਦ ਸਰਦਾਰ ਸੁਰਜੀਤ ਸਿੰਘ ਹੋਣੀ ਬੈਠੇ ਨੇ ਮਹਾਰਾਜਪੁਰ ਤੋਂ, ਇਹਨਾਂ ਨੇ ਮੈਨੂੰ ਦੱਸਿਆ ਬਾਬਾ ਰਾਏ ਸਾਹਿਬ ਕਿ ਫਾਲਟ ਪੈ ਜਾਂਦਾ ਅਤੇ ਉਸ ਵਕਤ ਜਿਹੜੇ ਤੁਹਾਡੇ SDO ਸੀ ਜੋੜੇ ਵਾਲੇ, ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿਣ ਲੱਗੇ ਜੀ ਵੀ 3 ਦਿਨ ਫਾਲਟ ਨਹੀਂ ਦੂਰ ਹੋਣਾ, ਆ ਵਿੱਚੇ ਹੀ ਸਿੰਘੋਵਾਲ ਤੁਹਾਡਾ ਸਾਰਾ ਜਿੰਨਾ ਏਰੀਆ ਸੀਗਾ। ਮੈਂ ਫਿਰ ਬਾਬਾ ਰਾਏ ਨਾਲ ਗੱਲ ਕੀਤੀ, XSM ਨਾਲ ਗੱਲ ਕੀਤੀ, ਮੈਂ ਜਿਹੜਾ ਹੱਲ ਕੀ ਆ, ਇਹ ਕਹਿਣ ਲੱਗੇ ਜੀ ਹੱਲ ਇੱਕੋ ਹੀ ਆ ਵੀ ਜਿੰਨਾ ਚਿਰ ਤੱਕ ਇੱਕ ਨਵਾਂ ਸਬਸਟੇਸ਼ਨ ਨਹੀਂ ਲੱਗਦਾ ਉਹਨਾਂ ਚਿਰ ਤੱਕ ਨਿਰਵਿਘਨ ਬਿਜਲੀ ਦੀ ਸਪਲਾਈ ਨਹੀਂ ਹੋ ਸਕਦੀ, ਵੋਲਟੇਜ ਨਹੀਂ ਠੀਕ ਹੋ ਸਕਦੀ ਅਤੇ ਜਿਹੜਾ ਲੋਕਾਂ ਦਾ ਕਾਸ਼ਤ ਦਾ ਸਾਧਨ ਹੈ ਬੰਬੀਆਂ ਉਹਦੇ ਵਿੱਚ ਰੁਕਾਵਟ ਆਉਣੀ ਆ। ਮੈਂ ਇਹਨਾਂ ਨੂੰ ਵੀ ਬੇਨਤੀ ਕੀਤੀ, ਔਰ ਸਭ ਤੋਂ ਪਹਿਲਾਂ ਮੈਂ ਜਿਹੜਾ ਲੋਕਲ ਸਟਾਫ ਆ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। SC ਸਾਹਿਬ ਬੈਠੇ ਨੇ, XS ਸਾਹਿਬ ਬੈਠੇ ਨੇ, ਉਹਨਾਂ ਦੇ ਸਾਥੀ ਨੇ ਜਿਨ੍ਹਾਂ ਨੇ ਇਸ ਗੱਲ ਨੂੰ ਸਮਝਿਆ ਅਤੇ ਉਹਦੀ ਪ੍ਰਪੋਜ਼ਲ ਬਣਾਈ। ਔਰ ਅੱਜ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਆਪਾਂ ਪਿੰਡ ਚੱਕ ਰਾਈਆਂ ਦੇ ਵਿੱਚ 66 KV ਸਬਸਟੇਸ਼ਨ ਇੱਕ ਨਵਾਂ ਜਿਹੜਾ ਵਾ ਉਹ 5 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਨਾ, ਉਹਨੂੰ ਅੱਜ ਮਨਜ਼ੂਰ ਕਰਾ ਲਿਆ ਔਰ ਉਹਦੀ ਵਿਧੀਵਤ ਜਿਹੜੀ ਚਿੱਠੀ ਹੈਗੀ ਆ ਉਹ ਅੱਜ ਸਾਡੇ ਕੋਲ ਪਹੁੰਚ ਗਈ ਆ, ਮਹਿਕਮੇ ਨੇ ਉਹਨੂੰ ਲੈ ਲਿਆ। ਔਰ ਇਸ ਸਬਸਟੇਸ਼ਨ ਦੀ ਅਲੋਟ ਕਰਨ ਦੇ ਲਈ ਜਿੱਥੇ ਮੈਂ ਆਪਣੇ ਲੋਕਲ ਸਟਾਫ ਦਾ ਧੰਨਵਾਦ ਕਰਦਾ, ਉੱਥੇ ਮੈਂ ਪੰਜਾਬ ਦੇ ਮੁੱਖ ਮੰਤਰੀ, ਖਾਸ ਕਰਕੇ ਸਾਡੇ ਜਿਹੜੇ ਬਿਜਲੀ ਮੰਤਰੀ ਨੇ ਸਰਦਾਰ ਭਜਨ ਸਿੰਘ ਜੀ ETO ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਇਸ ਮੰਗ ਨੂੰ ਅੱਗੇ ਤੱਕ ਲਿਜਾ ਕੇ ਪਹੁੰਚਾਇਆ। ਔਰ ਤੀਸਰਾ ਇਹਦੇ ਵਿੱਚ ਬਹੁਤ ਵੱਡਾ ਰੋਲ ਰਿਹਾ ਸਾਡੇ ਜਿਹੜੇ CMD ਨੇ, ਆਪਣਾ ਸਰਦਾਰ ਬਲਦੇਵ ਸਿੰਘ ਜੀ ਸਰਾਹ ਸਾਹਿਬ, ਉਹਨਾਂ ਨੇ ਬਹੁਤ ਆਪ ਇੰਟਰਸਟ ਲੈ ਕੇ ਇਹਨੂੰ ਸੈਂਕਸ਼ਨ ਕੀਤਾ। ਸੋ ਮੇਰੀ ਬੇਨਤੀ ਆ ਕਿ ਇਹਦੇ ਸੈਂਕਸ਼ਨ ਹੋਣ ਦੇ ਨਾਲ ਜਿੱਥੇ ਸਾਨੂੰ 21 ਪਿੰਡਾਂ ਨੂੰ ਨਿਰਵਿਘਨ ਜਿਹੜੀ ਆ ਬਿਜਲੀ ਉਹ ਆਊਗੀ, ਉਹਦੇ ਵਿੱਚ ਜਿਹੜੇ ਪਿੰਡ ਹੈਗੇ ਨੇ ਉਹ ਪੂਰੋਵਾਲ ਰਾਈਆਂ, ਸਿੰਘੋਵਾਲ, ਪਰਸੋਲਾ ਪਿੰਡ ਦਾਖਲਾ, ਕੋਟਲੀ ਬੋਈਆਂ, ਚੋਰ ਸਿੱਧਵਾਂ, ਨਰਪੁਰ, ਪਰਸੋਲਾ, ਛੰਭ, ਚੱਕ ਰਾਈਆਂ, ਮਸੀਤ, ਲੱਖੋਵਾਲ, ਮੁਸਤਫਾ ਸੈਦਾ, ਹਮਰਾਜਪੁਰ, ਵਰਿਆ, ਤੁੰਗ, ਖੋਖਰ, ਦਬੂੜੀ, ਤੂਤ, ਰਾਵਲਪਿੰਡੀ ਅਤੇ ਕਾਲਾ ਨੰਗਲ। ਮੇਰੀ ਬੇਨਤੀ ਆ ਕਿ ਆ ਜਿਹੜੇ ਪਹਿਲੇ ਪਿੰਡ ਨੇ ਵਰਿਆ ਤੱਕ, ਇਹ ਜੋੜੇ ਚਿੱਤਰਾਂ ਦੇ ਉੱਪਰ ਸੀਗੇ, ਉਹਦੇ ਨਾਲ ਜੋੜੇ ਚਿੱਤਰਾਂ ਦੇ ਜਿਹੜਾ ਸਟੇਸ਼ਨ ਆ ਉਹਦੇ 'ਤੇ 115 ਦੇ ਕਰੀਬ ਮੇਰੇ ਖਿਆਲ ਪਿੰਡ ਦਾ ਭਾਰ ਸੀਗਾ। ਸੋ ਇਹ ਹੁਣ ਕੁਛ ਦਰਾਂਗਲੇ 'ਤੇ ਸੀ, ਕੁਛ ਸ਼ਹਿਰ ਦੇ ਵਿੱਚ ਸੀ। ਔਰ ਹਾਲਾਤ ਇਹ ਹੁੰਦੇ ਸਨ ਵੀ ਜਿਸ ਵਕਤ ਬਿਜਲੀ ਚਲੇ ਜਾਂਦੀ ਸੀਗੀ, ਤੁਸੀਂ ਆਹ ਸਾਰੇ ਇਲਾਕੇ ਦੇ ਬੰਦੇ ਸਮਝੋਗੇ, ਤਾਂ 3 ਦਿਨ ਫਿਰ ਉਸ ਵੇਲੇ ਬਿਜਲੀ ਦਾ ਮਹਿਕਮਾ ਕਦੇ ਗੁਰਦਾਸਪੁਰ ਨਾਲ ਕਾਲੇ ਨੰਗਲ ਨੂੰ ਲਾਉਂਦਾ ਸੀ, ਕਦੇ ਵਰਿਆ ਨੂੰ ਲਾਉਂਦਾ ਸੀਗਾ, ਫਿਲਟਰ ਦੇ ਉੱਪਰ ਸ਼ਿਫਟ ਕਰਦੇ ਸੀ ਅਤੇ ਫਿਰ ਉਹ ਬਿਜਲੀ ਜਿਹੜੀ ਸੀਗੀ ਉਹ ਚਾਲੂ ਹੁੰਦੀ ਸੀ। ਉਹਦਾ ਕਾਰਨ ਕੀ ਸੀ ਵੀ ਇਹਦਾ ਵਾਇਆ ਬੜਾ ਲੰਬਾ ਸੀਗਾ ਔਰ ਇਹ ਹਰਦੋਛੰਨੀ ਤੋਂ ਬਿਜਲੀ ਆਉਂਦੀ ਸੀ, ਤਕਰੀਬਨ 13-14 ਕਿਲੋਮੀਟਰ ਦਾ ਵਾਇਆ ਸੀਗਾ ਅਤੇ 13-14 ਕਿਲੋਮੀਟਰ ਦੇ ਵਾਏ ਦੇ ਵਿੱਚ ਇੰਨੇ ਦਰਖਤ ਲੱਗੇ ਹੋਣ ਜਿੱਥੇ ਜੰਗਲਾਤ ਦਾ ਵੀ ਪੌਦੇ ਲੱਗੇ ਹੋਣ ਅਤੇ ਜਿਸ ਵਕਤ ਤਾਰਾਂ ਉਹਦੇ ਵਿੱਚੋਂ ਜਾਂਦੀਆਂ ਸੀਗੀਆਂ ਕਿਤੇ ਨਾ ਕਿਤੇ ਜੇ ਮਾੜਾ ਜਿਹਾ ਵੀ ਕਿਤੇ ਡਾਹਣਾ ਵੀ ਟੁੱਟਦਾ ਸੀਗਾ ਅਤੇ ਜਿਹੜੀ ਬਿਜਲੀ ਸੀਗੀ ਉਹ ਅਫੈਕਟ ਹੋ ਜਾਂਦੀ ਸੀ, ਲੋਕਾਂ ਨੂੰ ਮੁਸ਼ਕਲਾਂ ਹੁੰਦੀਆਂ ਸੀਗੀਆਂ। ਔਰ ਕਾਰਨ ਕੀ ਸੀ, ਜਿਹੜੀਆਂ ਮੋਟਰਾਂ ਸੀਗੀਆਂ
ਉਹਦੇ ਵਿੱਚ ਵੀ ਉਹ ਜਿਹੜੀ ਸਪਲਾਈ ਸੀਗੀ ਉਹ ਵੀ ਇਫੈਕਟ ਕਰ ਜਾਂਦੀ ਸੀ। ਲੋਕਾਂ ਨੂੰ ਆਪਣੀ ਫਸਲ ਉਗਾਉਣ ਵਾਸਤੇ ਫਸਲ ਨੂੰ ਪਾਲਣ ਵਾਸਤੇ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਸੀਗੀ। ਸੋ ਅਕਾਲ ਪੁਰਖ ਕਿਰਪਾ ਕਰੇ, ਇਹਦੇ 'ਤੇ 5 ਕਰੋੜ ਰੁਪਏ ਦੀ ਲਾਗਤ ਆਉਣੀ ਆ, ਅਪਰੂਵ ਹੋ ਕੇ ਆ ਗਿਆ ਜੀ। ਅਫਸਰ ਸਾਡੇ ਬੈਠੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਟੈਂਡਰ ਜਿਹੜਾ ਉਹ ਲੱਗ ਜਾਣਾ, ਅਤੇ ਫਿਰ ਮੈਂ ਬੇਨਤੀ ਕਰੂੰਗਾ ਮੰਤਰੀ ਜੀ ਨੂੰ ਵੀ, ਚੇਅਰਮੈਨ ਸਾਹਿਬ ਨੂੰ ਵੀ, ਆ ਕੇ ਵਿਧੀ ਵਾਧੇ ਦਾ ਨੀਂਹ ਪੱਥਰ ਰੱਖ ਕੇ ਇਹਦਾ ਕੰਮ ਸ਼ੁਰੂ ਕਰੀਏ।